ਟੈਂਕਰ ਵਾਲੇ ਦਾ ਕੰਮ ਦੇਖੋ, ਇਹ ਹਾਈਐਸਟ ਟੈਂਕਰ ਵਾਲੇ ਸਾਹਿਬ ਪਾਣੀ ਵਿੱਚ ਜਾ ਰਹੇ ਹਾਂ ਠੀਂਗੀ। ਤੇ ਤੁਹਾਨੂੰ ਰਾਸਤੇ ਥੋੜੀ ਵੀਡੀਓ ਵਿਖਾਵਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲੇ ਦੋਸਤੋ ਜਿਹੜਾ ਚੈਨਲ ਇਹਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਦੋਸਤੋ। ਤੇ ਆਪਾਂ ਹੁਣ ਚੱਲਨੇ ਆ ਠੀਂਗੀ, ਤੁਹਾਨੂੰ ਰਾਸਤੇ 'ਚ ਵੀਡੀਓ ਵਿਖਾਵਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਸਾਡੇ ਇਲਾਕੇ ਦਾ। ਔਰ ਬਾਰਿਸ਼ ਵੀ ਆਈ ਪਈ ਹੈ ਕਾਫੀ। ਮਜ਼ੀਦ ਅਸੀਂ ਰਾਸਤੇ ਵਿੱਚ ਖੜੇ ਹਾਂ, ਤੁਹਾਨੂੰ ਮਜ਼ੀਦ ਅੱਗੇ ਜਾ ਕੇ ਥੋੜੀ ਜਿਹੀ ਵੀਡੀਓ ਵਿਖਾਉਂਦੇ ਹਾਂ। ਦੇਖੋ ਇਹ ਬਾਰਿਸ਼ ਵੀ ਆਈ ਤੇ ਬੱਦਲ ਚੈੱਕ ਕਰ ਲਓ, ਬੱਦਲ ਵੀ ਕਾਫੀ ਆਏ ਪਏ ਨੇ। ਆ ਦੇਖੋ ਤੁਹਾਡੇ ਸਾਹਮਣੇ ਹੀ। ਅੱਜ ਉਮੀਦ ਹੈ ਵੀ ਅੱਜ ਫਿਰ ਬਾਰਿਸ਼ ਆਣੀ ਹੈ, ਮੈਨੂੰ ਸ਼ੱਕ ਹੈ, ਲੇਕਿਨ ਅਸੀਂ ਇਸ ਟਾਈਮ ਰਾਸਤੇ ਦੇ ਵਿੱਚ ਖੜੇ ਹਾਂ। ਤੁਹਾਡੇ ਸਾਹਮਣੇ ਦੇਖ ਲਓ, ਇਹ ਠੀਂਗੀ ਦਾ ਰੋਡ ਜਾ ਰਿਹਾ, ਬਿਲਕੁਲ ਸਿੱਧਾ ਠੀਂਗੀ ਨੂੰ ਜਾ ਰਿਹਾ। ਇਹ ਪਿੱਛੇ ਜਾ ਰਿਹਾ ਜਨਾਬ ਮੈਲਸੀ ਨੂੰ। ਠੀਕ ਹੋ ਗਿਆ। ਅਸੀਂ ਇਸ ਟਾਈਮ ਖੜੇ ਹਾਂ, ਮੈਂ ਤੇ ਮੇਰਾ ਛੋਟਾ ਭਾਈ ਆਦਲ ਪਿਆ। ਤੇ ਹੁਣ ਅਸੀਂ ਜਿਵੇਂ ਅੱਗੇ ਚੱਲਣੇ ਆ ਤੁਹਾਨੂੰ ਵੀਡੀਓ ਨਜ਼ਦੀਕ ਆਇਆ ਤਾਂ ਤੁਸੀਂ ਹਾਲਾਤ ਵੇਖ ਲਓ, ਬਾਰਿਸ਼ ਨਾਲ ਕੀ ਬਣਿਆ ਪਿਆ ਇੱਥੇ। ਦੇਖਦੇ ਪਏ ਹੋ, ਇਹਨੂੰ ਪਕੜੀ ਯਾਰ ਬਾਅਦ ਨੂੰ। ਹੁਣ ਇਹਦੇ ਵਿੱਚੋਂ ਗੁਜ਼ਰਨਾ ਪੈਣਾ ਜਿਹੜਾ ਹਾਲ ਹੈ, ਬਲਕਿ ਸਾਈਡ ਤੋਂ ਗੁਜ਼ਰਨੇ ਅਸੀਂ ਤਾਂ ਮੋਟਰਸਾਈਕਲ ਵਾਲੀਆਂ ਕਾਰਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ। ਦੋਸਤੋ ਆਪਣੇ ਪਾਕਿਸਤਾਨ ਦੇ ਹਾਲ ਤੁਸੀਂ ਵੇਖ ਲਓ। ਇੱਕ ਦਿਨ ਬਾਰਿਸ਼ ਆ ਜਾਵੇ ਤਾਂ ਪੂਰਾ 10 ਦਿਨ ਗਾਰਾ ਨਹੀਂ ਮੁੱਕਦਾ ਤੇ ਪਾਣੀ ਵੀ ਨਹੀਂ ਮੁੱਕਦਾ। ਉੱਤੋਂ ਜਾਈ ਬਲਕਿ ਵਿੱਚੋਂ ਨਹੀਂ ਜਾਈ, ਉੱਤੋਂ ਦੀ ਫਿਰ ਜ਼ਿਆਦਾ ਪਾਣੀ ਸੀ ਨਾ। ਉਹ ਮੋੜ ਦੇ ਵਿੱਚ ਪਾਣੀ ਬਣਾਉਂਦਾ, ਗੱਡੀਆਂ ਆ ਰਹੀਆਂ ਨੇ, ਆ ਰਹੀਆਂ ਨਾ। ਉਹ ਵੇਖ ਲਓ ਉੱਤੋਂ ਦੀ ਪਾਣੀ ਸਾਡੇ ਸਾਹਮਣੇ ਪਰਲੀ ਸਾਈਡ ਤੋਂ ਮੇਨ ਰੋਡ ਤੇ ਪਾਣੀ ਹੈ ਤੇ ਸਾਰੀਆਂ ਗੱਡੀਆਂ ਜਿਹੜੀਆਂ ਨੇ ਇਸ ਸਾਈਡ ਤੋਂ ਆ ਰਹੀਆਂ ਨੇ। ਉਹ ਗੱਡੀ ਪਹਿਲੇ ਆ ਰਹੀ ਹੈ ਕਿਉਂਕਿ ਉੱਪਰਲੀ ਸਾਈਡ ਤੋਂ ਨਾ ਪਾਣੀ ਬਹੁਤ ਜ਼ਿਆਦਾ ਹੈ। ਮੋੜ ਦੇ ਵਿੱਚ ਨਾ ਪਾਣੀ ਇੰਨਾ ਹੈ ਕਿ ਉੱਥੋਂ ਗੱਡੀ ਲੰਘਣੀ ਮੁਸ਼ਕਿਲ ਹੈ ਪਈ। ਮੈਂ ਮਜ਼ੀਦ ਤੁਹਾਨੂੰ ਜਾ ਕੇ ਦਿਖਾਵਾਂਗਾ ਉਧਰੋਂ ਵੀ। ਚਲ ਹੁਣ ਬੰਦ ਕਰ ਦੇ। ਠੀਂਗੀ ਸ਼ਹਿਰ ਦੇ ਵਿੱਚ ਆ ਗਏ, ਉੱਤੋਂ ਥੋੜ੍ਹਾ ਗਰਮ ਹੁੰਦਾ ਨਾ। ਤੁਹਾਡੇ ਸਾਹਮਣੇ ਹਾਲਾਤ ਵੇਖ ਲਓ ਪਾਣੀ ਨਾਲ ਕੀ ਬਣਿਆ ਪਿਆ। ਕੱਲ੍ਹ ਬਾਰਿਸ਼ ਬੜੀ ਆਈ ਹੈ ਸਾਡੀ ਸਾਈਡ ਤੇ ਅਸੀਂ ਠੀਂਗੀ ਸ਼ਹਿਰ ਦੇ ਵਿੱਚ ਆ ਗਏ, ਬਿਲਕੁਲ ਮਤਲਬ ਸ਼ਹਿਰ ਦੇ ਵਿੱਚ ਆ ਗਏ। ਥੋੜ੍ਹਾ ਜਿਹਾ ਸ਼ਹਿਰ ਵਿਖਾ ਯਾਰ, ਤੁਸੀਂ ਖੁੱਲ੍ਹੇ ਮੋਬਾਈਲ ਕਰ ਦਿੰਦੇ ਖਲੂੰਗੀ ਇਕੱਲਾ ਰੈਸਟ ਨਾ ਕਰਾਂਗੇ। ਹਾਲਾਤ ਤੁਹਾਡੇ ਸਾਹਮਣੇ ਹੀ ਨੇ, ਵੇਖਦੇ ਪਏ ਪਾਣੀ ਹੋਇਆ ਪਿਆ, ਸਾਰਾ ਕੰਮ ਖਰਾਬ ਹੋਇਆ ਪਿਆ। ਇਹ ਹੁਣ ਇਹ ਮੇਨ ਰੋਡ ਆ ਗਿਆ ਮੁਲਤਾਨ, ਇਹ ਤੁਹਾਡੇ ਸਾਹਮਣੇ ਦੇਖ ਰਹੇ ਹੋ। ਆਪਾਂ ਜਾਣਾ ਖਿਆਲ ਨਾਲ ਮੋਬਾਈਲ ਦਾ ਹੀ, ਕੱਠ ਮਾਰ ਜਵੱਟੀ ਮਾਰ ਕੇ ਲੈ ਜਾਵੇ। ਆਪ ਬੈਂਕ ਨੂੰ ਜਾਣਾ ਦੋਸਤੋ, ਬੈਂਕ ਜਾਣਾ ਥੋੜ੍ਹਾ ਜਿਹਾ ਕੰਮ ਹੈ ਤੇ ਉਸ ਤੋਂ ਬਾਅਦ ਫਿਰ ਆਪਾਂ ਮੋਟਰਸਾਈਕਲ ਦੇ ਟਾਇਰ ਦਾ ਪਤਾ ਕਰਨਾ ਹੈ। ਬੈਂਕ ਹੀ ਦੇ ਗਿਆ ਥੋੜੀ ਬੈਂਕ ਵਾਲੀ ਵੀਡੀਓ ਮਾਰ ਬਗਮਾਰ। ਇਹ ਦੋਸਤੋ ਬੈਂਕ ਸਾਹਮਣੇ ਆ ਗਿਆ, ਇੱਥੇ ਆਪਾਂ ਥੋੜ੍ਹੇ ਸਾਨੂੰ ਕੰਮ ਹੈਗਾ। ਚੱਲ ਬੰਦ ਕਰ ਲਓ ਦੋਸਤੋ। ਹੁਣ ਆਪਾਂ ਚੱਲਨੇ ਆ ਮੋਟਰਸਾਈਕਲਾਂ ਦੀ ਦੁਕਾਨ ਤੇ, ਟਾਇਰ ਦਾ ਪਤਾ ਕਰਨੇ ਟਾਇਰ ਦੀ ਕੀ ਸੂਰਤ ਹਾਲ ਹੈ। ਇਹ 46 ਰੋਡ ਜਾ ਰਿਹਾ ਠੀਂਗੀ ਤੋਂ, ਉਹ ਸਿੱਧਾ ਬਣਾ ਤੂੰ ਕਿਤੇ ਅੱਗੋਂ ਹੱਥ ਆਉਂਦਾ ਪਿਆ ਮੋਬਾਈਲ। ਆ ਬੇਲੀ ਯਾਰ ਬੇਲੀ ਨੇ ਦਿੱਤਾ ਮੋਬਾਈਲ ਕੈਮਰੇ ਵਾਸਤੇ ਵੀ ਪਕੜ ਕੇ ਰੱਖ, ਉਹਨੂੰ ਚੈੱਕ ਨਾਲੇ ਪਕੜਨਾ ਨਹੀਂ ਹੁੰਦਾ ਸੀ ਕੈਮਰੇ ਦਾ ਪਤਾ ਨਹੀਂ ਚੱਲਦਾ। ਅਸੀਂ ਹੁਣ ਟਾਇਰ ਲੈ ਰਹੇ ਹਾਂ। ਆ ਦੇਖੋ ਤੁਹਾਡੇ ਸਾਹਮਣੇ ਮਜ਼ੀਦ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਇੱਧਰ ਚੱਲ, ਇਹ ਸਾਡਾ ਚੱਲ, ਇਹ ਠੀਂਗੀ ਸ਼ਹਿਰ ਹੈ ਦੇਖ ਰਹੇ ਹੋ ਤੁਸੀਂ। ਇਹ ਮੁਲਤਾਨ ਰੋਡ ਹੈਗਾ ਤੇ ਫਰੰਟ ਕਿਤੇ ਲੱਗ ਗਿਆ। ਇਹ ਮੁਲਤਾਨ ਰੋਡ ਹੈ ਤੋੜ ਤੱਕ। ਆ ਤੁਸੀਂ ਦੇਖ ਰਹੇ ਹੋ ਤੋੜ ਪਿੱਛੇ ਵੀ ਮੁਲਤਾਨ ਹੈ, ਮੁਲਤਾਨ ਨੂੰ ਜਾ ਰਹੀ ਸੜਕ ਤੇ ਇਹ ਇੱਧਰੋਂ ਆ ਰਹੀ ਹੈ ਸਰਕਾਰ ਮੇਰੀ, ਇਸ ਨਾਲ ਆ ਰਹੀ ਯਾਰ ਬਿਹਾੜੀ ਵਾਲੋਂ ਆ ਰਹੀ ਹੈ, ਬਿਹਾੜੀ ਤੇ ਬੂਰੇ ਵਾਲਾ ਨੂੰ ਉੱਧਰੋਂ ਆ ਰਹੀ ਹੈ। ਮਤਲਬ ਇਹ ਠੀਂਗੀ ਸ਼ਹਿਰ ਹੈ, ਤੁਸੀਂ ਦੇਖ ਲਓ। ਸੂਰਤ ਹਾਲ ਬੰਦ ਪਿਆ ਕੁਛ ਕਿਉਂਕਿ ਜੁਮੇ ਦਾ ਦਿਨ ਨੇ ਅੱਜ। ਅਸੀਂ ਮੈਂ ਕਿਹਾ ਥੋੜ੍ਹਾ ATM 'ਚ ਹੋ ਲਈਏ ਥੋੜ੍ਹਾ ਜਿਹਾ। ਆਹ ਦੇਖੋ ਮਤਲਬ ਉਸ ਟਾਈਮ ਵੀ ਆਖਿਆ ਸੀ ਪਿਛਲੀ ਸਾਡੇ ਗੱਡਾ ਆ ਗਈ ਯਾਰ, ਗੱਡਾ ਤਾਂ ਖੋਤੀ ਹੁੰਦੀ। ਉਹ ਗੱਡੀਆਂ ਜਿਹੜੀਆਂ ਸਨ ਨਾ ਉਹ ਉੱਧਰੋਂ ਕਿਉਂ ਜਾ ਰਹੀਆਂ ਨੇ ਤੈਨੂੰ ਮੈਂ ਦਿਖਾਉਣਾ ਸੂਰਤ ਹਾਲ। ਉਹ ਦੇਖੋ ਤੁਹਾਡੇ ਸਾਹਮਣੇ ਕੀ ਸੂਰਤ ਹਾਲ ਬਣੀ ਪਈ ਹੈ। ਚੱਲ ਥੋੜ੍ਹਾ ਤੋਰੀ ਚੱਲ ਗੱਡੀ ਨੂੰ।
ਇਹ ਵੇਖੋ ਇਹਦੀ ਵਜ੍ਹਾ ਤੋਂ ਤੁਹਾਨੂੰ ਮੈਂ ਕਿਹਾ ਸੀ ਵੀ ਗੱਡੀਆਂ ਉਧਰੋਂ ਆ ਰਹੀਆਂ ਨੇ ਕਿਉਂਕਿ ਇੱਧਰ ਸਾਰਾ ਪਾਣੀ ਆਇਆ ਪਿਆ। ਇਹ ਰਾਤੀ ਬਾਰਿਸ਼ ਆਈ ਹੈ, ਬੜੀ ਧੂਮ-ਧਾਮ ਦੀ ਬਾਰਿਸ਼ ਆਈ ਹੈ। ਤੁਸੀਂ ਕਹਿੰਦੇ ਪਏ ਹੋ ਕੀ ਸੂਰਤ ਹਾਲ ਬਣ ਗਈ ਠੀਂਗੀ ਸ਼ਹਿਰ ਦੀ, ਔਰ ਗੱਡੀਆਂ ਦੇ ਹਾਲਾਤ ਤੁਸੀਂ ਵੇਖ ਲਓ। ਇਹ ਵੇਖੋ ਕੀ ਸੂਰਤ ਹਾਲ ਬਣੀ ਪਈ ਹੈ ਉਸਤਾਦ। ਇਹ ਠੀਂਗੀ ਸ਼ਹਿਰ ਹੈ ਪਾਕਿਸਤਾਨ, ਤੁਸੀਂ ਆਪ ਹਿਸਾਬ ਲਾ ਲਓ। ਪਾਕਿਸਤਾਨ ਦੇ ਵਿੱਚ ਇਹੋ ਜਿਹੇ ਰੋਲੇ ਹੁੰਦੇ ਨੇ ਸਾਡੇ ਪਾਕਿਸਤਾਨ ਦੇ ਵਿੱਚ। ਠੀਂਗੀ ਸ਼ਹਿਰ ਦੀ ਹਾਲਾਤ ਤੁਸੀਂ ਵੇਖੋ ਕੀ ਬਣੀ ਪਈ ਹੈ। ਅਸੀਂ ਵੀ ਇਸੇ ਕੋਲੋਂ ਨਾ ਉੱਤੋਂ ਜਾਓ ਸੀ, ਲੇਕਿਨ ਮੈਂ ਤੁਹਾਨੂੰ ਥੋੜੀ ਵੀਡੀਓ ਦਿਖਾ ਦਈਏ ਵੀ ਕਿਵੇਂ ਦੇ ਹਾਲਾਤ ਬਣੇ ਪਏ ਨੇ ਠੀਂਗੀ ਅੱਡੇ ਦੇ। ਇਹ ਛੋਟੇ ਬੇਲੀ ਨੂੰ ਕਿਹਾ ਤੂੰ ਮੋਟਰਸਾਈਕਲ ਚਲਾ ਤੇ ਮੈਨੂੰ ਮੋਬਾਈਲ ਵਿਖਾ, ਇਹਨੂੰ ਨਾਮ ਰਾਤ ਨੂੰ ਵੀਡੀਓ ਸੀ ਬਣਾਉਣੀ ਆਈ। ਆ ਗੱਡੀ ਦਾ ਅੱਜ ਥੋੜੀ ਜਿਹੀ ਓਕੇ ਨਾ ਗੱਡੀ ਨੂੰ ਨਾਮ ਰਾਤ ਦੇਖੋ ਸਾਦੇ ਟੈਂਕਰ ਵਾਲੇ ਦਾ ਕੰਮ ਦੇਖੋ। ਇਹ ਹਾਈ ਐਸ ਟੈਂਕਰ ਵਾਲਾ ਸਾਡਾ ਪਾਣੀ ਹੈ, ਤੁਸੀਂ ਆਪ ਹਿਸਾਬ ਲਾ ਲਓ। ਇੰਨਾ ਪਾਣੀ ਹੈਗਾ ਤਾਂ ਕਰਕੇ ਦੀ ਇੱਧਰੋਂ ਕੋਈ ਲੈ ਕੇ ਨਹੀਂ ਆਉਂਦਾ, ਗੱਡੀਆਂ ਉੱਪਰੋਂ ਦੀ ਬੰਮ ਕੱਢੀ ਜਾਂਦੀ ਹੈ। ਲੇਕਿਨ ਇਹ ਟੈਂਕਰ ਵਾਲੀ ਦੀ ਹਿੰਮਤ ਵਿੱਚੋਂ ਹੀ ਕੱਢੀ ਜਾਂਦਾ। ਦੇਖਦੇ ਪਏ ਹੋ ਉਹ ਵੇਖੋ ਵਿਚਾਰੇ ਦੇ ਹਾਲ। ਤੂੰ ਖਿਆਲ ਕਰਕੇ ਤੂੰ ਨਾ ਵਿੱਚ ਵਾਰ ਦੇ ਸਤਲੁਜ ਬਣਿਆ ਪਿਆ ਦਰਿਆ। ਉਹ ਵਾਮ ਦੇ ਕੰਮ ਵੇਖੋ ਤੁਸੀਂ, ਵਿੱਚ ਵਾਮ ਬੜੀ ਫਿਰਦੀ ਹੋ। ਤੁਸੀਂ ਹਿਸਾਬ ਲਾ ਲਓ ਕਿੰਨਾ ਪਾਣੀ ਹੈ। ਚੰਗਾ ਭਲਾ ਪਾਣੀ ਹੈ ਯਾਰ ਇੱਧਰ ਦੇ। ਹੁਣ ਉੱਥੋਂ ਆਪਾਂ ਚੱਲਨੇ ਆਦੇ ਬੇਲੀ ਕੋਲ, ਇਹਦੀ ਦੁਕਾਨ ਹੈਗੀ ਹੈ ਦਰਜ਼ੀਆਂ ਦੀ। ਵੇਨੇ ਅਗਰ ਖੁੱਲੀ ਇਹਨਾਂ ਦੇ ਕੋਲ ਛੱਡ ਜਾ ਕੇ ਗੱਪਸ਼ਪ ਲਾਉਂਦੇ ਹਾਂ। ਮਦਾਰੀ ਹੈਗਾ, ਮਦਾਰੀ ਇੱਕ ਬੇਲੀ ਹੈ ਆਪਣਾ, ਉਹਦੇ ਕੋਲ ਚੱਲਨੇ ਆ। ਇਹ ਵੇਖੋ ਦੋਸਤੋ ਇੱਕ ਬੇਲੀ ਹੋਰ ਕਿਤੇ ਅੰਦਰ ਵਿੱਚ ਦੱਬੀ ਫਿਰਦੇ, ਦੇਖਦੇ ਪਏ ਹੋ। ਇੱਕ ਬੇਲੀ ਹੋਰ ਵੀ ਦੱਬੀ ਫਿਰਦੇ ਪਾਣੀ ਦੇ। ਇਹ ਵੇਖੋ ਕੰਮ ਇਹਨਾਂ ਦੇ। ਇਹ ਪਾਕਿਸਤਾਨੀਆਂ ਦੇ ਕੰਮ ਚੈੱਕ ਕਰੋ ਤੁਸੀਂ। ਦਰਿਆ ਸਤਲੁਜ ਗੱਡੀਆਂ ਭਜਾਈ ਫਿਰਦੇ ਨੇ। ਤੋੜ ਤੱਕ ਸਾਥ ਪਾਣੀ ਮੇਰੀ ਦੀ ਦੁਕਾਨ ਤੇ ਆ ਗਈ ਨਜ਼ਦੀਕ, ਤੇ ਮੈਨੂੰ ਲੱਗਦਾ ਬੰਦ ਪਈ ਹੈ। ਅਗਰ ਕਰਾਂ ਥੋੜਾ ਕਰਾ ਚੱਲੇ ਨਾ, ਵਾਕਈ ਬੰਦ ਪਈ ਹੈ ਉਸਤਾਦ। ਕਿਹੜੀ ਦੁਕਾਨ? ਅੱਗੇ ਚੱਲ ਇਹ ਖਲੋਤੀ ਹੈ। ਇਹ ਉਸਤਾਦ ਬੰਦ ਪਈ ਹੈ। ਉਹ ਜਿੱਥੇ ਬੰਦੇ ਬੈਠੇ ਨੇ ਐਵੇਂ ਦੇ ਪਏ ਹੋਏ ਦੁਕਾਨ ਸੀ ਪਹਿਲੀ ਤੇ ਬੰਦ ਪਈ ਹੈ। ਚਲੋ ਹੁਣ ਚੱਲ ਯਾਰ ਘਰ ਚੱਲੀਏ। ਹੁਣ ਉਸਤਾਦ ਘਰ ਚੱਲਨੇ ਆ ਆਪਾਂ। ਹੁਣ ਘਰ ਚੱਲ ਕੇ ਨਾ ਮਜ਼ੀਦ ਤੁਹਾਨੂੰ ਉੱਥੇ ਟਾਇਰ, ਹੁਣ ਆਪਾਂ ਨਾ ਟਾਇਰ ਦਾ ਪਵਾਨੇ ਜਾਂਦੇ ਪਿੱਛੋਂ ਵੇਖ ਕੇ। ਅੱਛਾ ਚੱਲ ਹੁਣ ਆਪਾਂ ਚੱਲ ਕੇ ਟਾਇਰ ਪਵਾਨੇ ਯਾਰ ਮੋਟਰਸਾਈਕਲ ਦਾ। ਹਾਲਾਤ ਵੇਖ ਟਾਇਰ ਦੀ ਖਤਮ ਹੋਇਆ ਬਿਲਕੁਲ। ਅਰੇ ਸਾਈਡਾਂ ਲੱਗੇ ਬਿਲਕੁਲ ਸਹੀ ਪਈਆਂ ਨੇ, ਦਰਮਿਆਨ 'ਚ ਖਤਮ ਹੋ ਗਿਆ। ਅੰਕਲ ਜੀ ਕੋ ਲੈ ਜਾ, ਖੋਲ ਕੇ ਇਹਨਾਂ ਨਾਲ ਕਟਾ ਦੇ, ਕਟਾ ਕੇ ਨਵਾਂ ਪਾ ਲਿਆ। ਇਹ ਚੀਜ਼ਾਂ ਨਾਲ ਜੋੜ ਦੇਣੀਆਂ ਅੰਦਰ ਚੱਲ ਨਵੀਂ ਸਾਈਡ ਥੱਲੇ ਆ ਜਾਏਗੀ। ਚੱਲ ਕੁੱਟ ਗਿਆ ਟਾਇਰ ਫੁੱਲ ਮਜ਼ੀਦ। ਇਹ ਤੇ ਗਰਾਰੀ ਸੈਟ ਤਾਂ ਠੀਕ ਪਿਆ ਨਾ ਬਿਲਕੁਲ, ਤਕਰੀਬਨ ਠੀਕ ਹੀ ਪਿਆ। ਗੁਜ਼ਾਰਾ ਕਰ ਸੀ। ਮਾਨ ਯਾਰ ਗੱਲ ਸੁਣ ਮੇਰੀ ਤੂੰ। ਆਪਾਂ ਅਗਰ ਚੈਨਲ ਚਲਾਣੇ ਨਾ ਇਸ ਲਈ ਇਹ ਮੈਕ ਨਹੀਂ ਮੈਕ ਮੈਂ ਲੈ ਕੇ ਆਣਾ ਹੁਣ ਕੰਮ ਕਰਾਂਗੇ। ਬੜੀ ਗੱਲ ਹੈ। ਟਾਇਰ ਲੈ ਗਿਆ ਵੀ ਦੋਸਤੋ। ਇਹ ਵੇਖੋ ਟਾਇਰ ਲੈ ਗਿਆ ਜੇ। ਇਹ ਹੁਣ ਨਵਾਂ ਲੱਗਣ ਲੱਗਿਆ। ਇਹ ਤਾਂ ਜ਼ੰਗ ਹਾਂ ਨਾ, ਜ਼ੰਗ ਨਹੀਂ ਲੱਗੀ ਪਈ ਦਰਮਿਆਨ 'ਚ। ਇਹ ਤਾਂ ਕੰਮ ਖਰਾਬ ਹੈ ਜ਼ੰਗ ਵਾਲਾ ਯਾਰ। ਖਾਤਾ ਸਿਲਰ ਕਰ ਪਿਆ ਤੇਰੇ ਕੋਲ ਘਰ ਪ੍ਰੈਸ਼ਰ ਲਾਓ ਕੋਈ ਨਹੀਂ ਪਿਆ ਯਾਰ। ਇਹਦਾ ਕੋਈ ਮਸਲਾ ਤਾਂ ਨਹੀਂ ਜ਼ੰਗ ਦਾ? ਬੜਾ ਮਸਲਾ ਹੁੰਦਾ ਜ਼ੰਗ। ਇਹ ਤਾਂ ਅਗਰ ਮੋਬਾਈਲ ਲਾ ਦਿੱਤੇ ਹੋ ਤਾਂ ਠੀਕ ਨਹੀਂ ਕੰਮ। ਮਸਲਾ ਬਣਦਾ ਜ਼ੰਗ ਉਹ ਤਾਂ ਕਲਰ ਇੰਜ ਹੋ ਜਾਵੇ ਨਾ, ਫਿਰ ਟੂਬ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ। ਲਾ ਦੇ ਉੱਤੇ ਮੋਬਾਈਲ ਲਾ ਦੇ ਮੈਂ ਨਾ, ਠੀਕ ਨਹੀਂ ਕੰਮ। ਇਹ ਰਿਮ ਪੱਟੀ ਬਦਲ ਦੇ ਮੈਂ ਨਾ ਜੀ ਇੱਕ ਵਾਰੀ। ਹਾਂ ਬਦਲੀ ਵੀ ਟਾਇਰ ਦੇ ਨਾਲ ਯਾਰ ਤਿਲਕ ਨਾ ਹੋ ਜਾਏ। ਇਹ ਟਾਇਰ ਫਿੱਟ ਹੋ ਗਿਆ ਮਜ਼ੀਦ। ਫਿਟਿੰਗ ਕਰਨੇ ਸੇ ਪਹਿਲੇ 200 ਤੇਲ ਲਗਾ ਲੈਣਾ ਦੱਸ। ਇਹ ਆਪੇ ਹੁਣ ਜਿਹੜੇ ਮਿਸਤਰੀ ਕਰਨੇ ਨਾ ਥੋੜੀ ਕਰਨੇ। ਤਕਰੀਬਨ ਹੁਣ ਤੇ ਟੂਬ ਪਾਣ ਲੱਗੇ ਇਹਦੇ ਵਿੱਚ। ਇਹ ਕਸਾਈ ਕਰ ਰਹੇ ਨੇ ਨਾਲੀ ਦੀ ਇਹਦੀ ਮਜ਼ੀਦ। ਜਿਸ ਫਿੱਟ ਹੋ ਗਿਆ ਨਵਾਂ। ਇਹ ਦੇਖੋ ਕਿਵੇਂ ਦਾ ਬਣਿਆ ਪਿਆ ਸੂਰਤ ਹਾਲ। ਜ਼ਬਰਦਸਤ ਫਿੱਟ ਹੋ ਗਿਆ। ਇਹ ਦੇਖੋ ਮਿਹਰਬਾਨੀ, ਕਾफ़ी ज़बरदस्त फिट हो गया माशाल्लाह। ज़बरदस्त बन गया हम तो अगे नालों। हम दोस्तों उम्मीद है कि 4 दिन कट जासी। तो अगर वीडियो अच्छी लगे तो लाइक कमेंट शेयर ज़रूर करें जे। चाचा वारिस खलोता है, चाचा हसदा नहीं है यार चाचा। चाचा वारिस ये फिट कराया टायर ए तुहाडे सामने। ठीक हो गया दोस्तों, मिलने अगली वीडियो च।